ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਪੋਡਕਾਸਟ। ਆਪਾਂ ਗੱਲ ਕਰਾਂਗੇ ਪੁਰਤਗਾਲ ਟੈਕਸ ਸਿਸਟਮ ਬਾਰੇ। ਪੁਰਤਗਾਲ ਵਿੱਚ ਕਿੰਨਾ ਟੈਕਸ ਦੇਣਾ ਪੈਂਦਾ ਹੈ? ਪੁਰਤਗਾਲ ਦਾ ਵੈਟ ਸਿਸਟਮ ਕੀ ਹੈ? ਪੁਰਤਗਾਲ ਦੇ ਟੈਕਸ ਬਾਰੇ ਸੱਚ ਅਤੇ ਝੂਠ ਕੀ ਚੱਲ ਰਿਹਾ ਹੈ? ਕਿੰਨੀ ਤਨਖਾਹ ਤੇ ਕਿੰਨਾ ਟੈਕਸ ਦੇਣਾ ਪੈਂਦਾ ਹੈ? ਬਹੁਤ ਸਾਰੀਆਂ ਧਾਰਨਾਵਾਂ ਪੁਰਤਗਾਲ ਦੇ ਟੈਕਸ ਬਾਰੇ ਚੱਲਦੀਆਂ ਹਨ, ਉਹ ਵੀ ਆਪਾਂ ਕਲੀਅਰ ਕਰਾਂਗੇ। ਸਾਰੇ ਸਿਸਟਮ ਨੂੰ ਆਸਾਨ ਜਿਹੀ ਭਾਸ਼ਾ ਵਿੱਚ ਸਮਝਾਂਗੇ। ਆਪਾਂ ਆਪਣਾ ਦਿੱਤਾ ਹੋਇਆ ਟੈਕਸ ਵਾਪਸ ਲੈ ਸਕਦੇ ਹਾਂ ਜਾਂ ਨਹੀਂ, ਇਸ ਬਾਰੇ ਵੀ ਗੱਲ ਕਰ ਲਵਾਂਗੇ। ਸ਼ੁਰੂ ਕਰਦੇ ਹਾਂ ਕਿ ਪੁਰਤਗਾਲ ਵਿੱਚ ਇਨਕਮ ਟੈਕਸ ਕਿੰਨਾ ਹੈ। ਪੁਰਤਗਾਲ ਵਿੱਚ ਇਨਕਮ ਟੈਕਸ 11% ਹੈ। ਜੇਕਰ ਤੁਹਾਨੂੰ ਕੋਈ ਦੂਸਰੇ ਦੇਸ਼ ਦਾ ਪੁੱਛਦਾ ਹੈ ਤਾਂ ਤੁਸੀਂ ਕਹਿ ਸਕਦੇ ਹੋ ਕਿ ਪੁਰਤਗਾਲ ਵਿੱਚ 11% ਟੈਕਸ ਹੈ। ਇਹ ਟੈਕਸ ਤੁਹਾਡੀ ਤਨਖਾਹ ਵਿੱਚੋਂ ਕੱਟਿਆ ਜਾਂਦਾ ਹੈ। ਇਹ 11% ਟੈਕਸ ਵਰਕਰ ਖੁਦ ਪੇ ਕਰਦਾ ਹੈ। ਪੇ ਤਾਂ ਕੰਪਨੀ ਦੁਆਰਾ ਕੀਤਾ ਜਾਂਦਾ ਹੈ, ਪਰ ਕੱਟਿਆ ਤੁਹਾਡੀ ਤਨਖਾਹ ਵਿੱਚੋਂ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਡੀ ਕੰਪਨੀ ਜਾਂ ਤੁਹਾਡਾ ਮਾਲਕ 23.75% ਟੈਕਸ ਤੁਹਾਡੇ ਨਾਮ ਤੇ ਪੇ ਕਰਦਾ ਹੈ। 23.75% ਟੈਕਸ ਤੁਹਾਡੀ ਕੰਪਨੀ ਜਾਂ ਤੁਹਾਡੇ ਮਾਲਕ ਦੁਆਰਾ ਤੁਹਾਡੇ ਸਿਕਿਉਰਿਟੀ ਸੋਸ਼ਲ ਅਕਾਊਂਟ ਵਿੱਚ ਜਮ੍ਹਾਂ ਕਰਵਾਇਆ ਜਾਂਦਾ ਹੈ। 11% ਪਲੱਸ 23.75% 34.75% ਟੈਕਸ ਤੁਹਾਡਾ ਹਰ ਮਹੀਨੇ ਤੁਹਾਡੇ ਸਿਕਿਉਰਿਟੀ ਸੋਸ਼ਲ ਵਿੱਚ ਜਮ੍ਹਾਂ ਹੁੰਦਾ ਹੈ। ਲਗਭਗ 35% ਟੈਕਸ ਤੁਹਾਡੀ ਤਨਖਾਹ ਦੇ ਮੁਤਾਬਕ ਤੁਹਾਡਾ ਜਮ੍ਹਾਂ ਹੁੰਦਾ ਹੈ। ਕੋਈ ਕਿੰਨੀ ਤਨਖਾਹ 'ਤੇ ਕੰਮ ਕਰ ਰਿਹਾ ਹੈ, ਪਹਿਲਾਂ 11% ਤੇ ਫਿਰ 34.75% ਟੈਕਸ ਬਣਾ ਕੇ ਦੇਖ ਲਿਓ ਤੁਹਾਡਾ ਕਿੰਨਾ ਟੈਕਸ ਜਾ ਰਿਹਾ ਹੈ। ਆਪਾਂ ਅਕਸਰ ਆਪਣੀ ਕੰਪਨੀ ਜਾਂ ਮਾਲਕ ਨੂੰ ਮਾੜਾ ਬੋਲਦੇ ਰਹਿੰਦੇ ਹਾਂ, ਪਰ ਕੰਪਨੀ ਨੂੰ ਬਿਨਾਂ ਵਜ੍ਹਾ ਤੁਹਾਡਾ ਲਗਭਗ 24% ਟੈਕਸ ਪੇ ਕਰਨਾ ਪੈਂਦਾ ਹੈ। ਇੱਥੇ ਹੁਣ ਕੰਪਨੀ ਜਾਂ ਮਾਲਕ ਦੀ ਥੋੜ੍ਹੀ ਰਿਸਪੈਕਟ ਤਾਂ ਬਣਦੀ ਆ। ਜਿਹੜੀ ਆਪਾਂ ਟੈਕਸ ਬਾਰੇ ਗੱਲ ਕੀਤੀ, ਉਹ ਪੁਰਤਗਾਲ ਦਾ ਟੈਕਸ ਸਿਸਟਮ ਹੈ। ਹੁਣ ਤੁਸੀਂ ਬਾਹਰ ਰਹਿ ਕੇ ਕੀ ਕਰ ਰਹੇ ਹੋ ਜਾਂ ਕਿੰਨਾ ਟੈਕਸ ਪਵਾ ਰਹੇ ਹੋ, ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਜਿਹੜੇ ਪੁਰਤਗਾਲ ਵਿੱਚ ਕੰਮ ਕਰ ਰਹੇ ਹਨ, ਉਹ ਸਿਰਫ ਖੁਦ 11% ਟੈਕਸ ਦਿੰਦੇ ਹਨ। ਬਾਕੀ ਲਗਭਗ 24% ਟੈਕਸ ਕੰਪਨੀ ਜਾਂ ਮਾਲਕ ਦੁਆਰਾ ਦਿੱਤਾ ਜਾਂਦਾ ਹੈ। ਮੈਂ ਫਿਰ ਦੁਬਾਰਾ ਸ਼ੱਕ ਕੱਢ ਦੇਵਾਂ ਕਿ ਤੁਹਾਡਾ ਮਾਲਕ ਜਾਂ ਕੰਪਨੀ ਤੁਹਾਡਾ ਟੈਕਸ ਤੁਹਾਡੇ ਤੋਂ ਵੀ ਜ਼ਿਆਦਾ ਦੇ ਰਹੇ ਹਨ। ਹੁਣ ਇੱਥੇ ਇੱਕ ਜ਼ਰੂਰੀ ਗੱਲ ਧਿਆਨ ਵਿੱਚ ਰੱਖਣ ਯੋਗ ਹੈ। ਜੇਕਰ ਤੁਹਾਡੀ ਸੈਲਰੀ 870 ਯੂਰੋ ਹੈ ਤਾਂ ਉਹ ਬੇਸਿਕ ਸੈਲਰੀ ਵਿੱਚ ਆਉਂਦੀ ਹੈ। ਪਰ ਜੇਕਰ ਤੁਹਾਡੀ ਤਨਖਾਹ 870 ਤੋਂ ਜ਼ਿਆਦਾ ਹੈ ਤਾਂ ਤੁਹਾਨੂੰ ਹਰ ਮਹੀਨੇ IRS ਦਾ ਟੈਕਸ ਵੀ ਪੇ ਕਰਨਾ ਪਵੇਗਾ। ਮੰਨ ਲਓ ਕਿ ਤੁਹਾਡੀ ਸੈਲਰੀ 900 ਯੂਰੋ ਹੈ ਤਾਂ ਤੁਸੀਂ ਬੇਸਿਕ ਸੈਲਰੀ ਤੋਂ ਉੱਪਰ ਚਲੇ ਜਾਂਦੇ ਹੋ। ਜੇਕਰ ਤੁਹਾਡੀ ਤਨਖਾਹ 870 ਯੂਰੋ ਤੋਂ ਜ਼ਿਆਦਾ ਹੈ ਤਾਂ ਤੁਹਾਨੂੰ 5.86% IRS ਟੈਕਸ ਵੀ ਪੇ ਕਰਨਾ ਪਵੇਗਾ। ਜੇਕਰ ਤੁਹਾਨੂੰ ਫੇਰੀਅਸ ਜਾਂ ਨਤਾਲ ਦੀ ਤਨਖਾਹ ਮਿਲਦੀ ਹੈ ਤਾਂ ਉੱਦਾਂ ਵੀ ਤੁਹਾਨੂੰ 5.86% ਟੈਕਸ ਪੇ ਕਰਨਾ ਪੈਂਦਾ ਹੈ, ਕਿਉਂਕਿ ਜੇਕਰ ਤੁਹਾਨੂੰ ਸਾਲ ਵਿੱਚ 2 ਤਨਖਾਹਾਂ ਵੱਧ ਮਿਲਦੀਆਂ ਹਨ ਤਾਂ ਤੁਹਾਡੀ ਆਮਦਨ ਬੇਸਿਕ ਆਮਦਨ ਤੋਂ ਵੱਧ ਜਾਂਦੀ ਹੈ। ਬਾਕੀ IRS ਟੈਕਸ ਵੱਖ-ਵੱਖ ਤਰ੍ਹਾਂ ਦੇ ਹੋ ਸਕਦੇ ਹਨ, ਉਹ ਤੁਸੀਂ ਹਮੇਸ਼ਾ ਆਪਣੀ ਸੈਲਰੀ ਸਲਿੱਪ 'ਤੇ ਚੈੱਕ ਕਰੋ। ਹੁਣ ਇੱਥੇ ਇੱਕ ਵਿਸ਼ਾ ਹਮੇਸ਼ਾ ਗਰਮਾਇਆ ਰਹਿੰਦਾ ਹੈ ਕਿ ਮੈਨੂੰ IRS ਦਾ ਜੁਰਮਾਨਾ ਆ ਗਿਆ ਹੈ। ਇਹਦੇ ਬਾਰੇ ਥੋੜ੍ਹੀ ਗੱਲ ਕਰ ਲੈਂਦੇ ਹਾਂ। ਪਹਿਲੀ ਗੱਲ ਕਿ IRS ਦੇ ਜੁਰਮਾਨੇ ਬਹੁਤ ਤਰ੍ਹਾਂ ਦੇ ਹੋ ਸਕਦੇ ਹਨ, ਪਰ ਇਹਨਾਂ ਵਿੱਚੋਂ ਇੱਕ ਮੇਨ ਜੁਰਮਾਨਾ ਜਿਹਨੂੰ ਕਹਿੰਦੇ ਹਨ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਅਸਲ ਵਿੱਚ ਇਹ ਇੱਕ ਤਰ੍ਹਾਂ ਦਾ ਟੈਕਸ ਹੁੰਦਾ ਹੈ। ਮੰਨ ਲਓ ਕਿ ਤੁਹਾਡੀ ਤਨਖਾਹ ਦਾ ਕੰਟਰੈਕਟ ਬੇਸਿਕ ਸੈਲਰੀ ਤੋਂ ਜ਼ਿਆਦਾ ਹੈ ਤਾਂ ਤੁਹਾਨੂੰ IRS ਟੈਕਸ ਹਰ ਮਹੀਨੇ ਪੇ ਕਰਨਾ ਪੈਂਦਾ ਹੈ। ਕੰਪਨੀ ਵਾਲੇ ਕੀ ਕਰਦੇ ਨੇ, ਉਹ ਟੈਕਸ ਪੇ ਨਹੀਂ ਕਰਦੇ ਜੋ ਕਿ ਹਰ ਮਹੀਨੇ ਕਰਨਾ ਪੈਂਦਾ ਹੈ। ਨੋਰਮਲੀ ਉਹ ਟੈਕਸ ਵਰਕਰ ਦਾ ਹੀ ਬਣਦਾ ਹੈ, ਕਿਉਂਕਿ ਉਹ ਐਕਸਟਰਾ ਇਨਕਮ ਕਮਾ ਰਿਹਾ ਹੁੰਦਾ ਹੈ। ਇਹ ਉਹੀ ਟੈਕਸ ਹੁੰਦਾ ਹੈ, ਨਾ ਕਿ ਕਿਸੇ ਗਲਤੀ ਦਾ ਜੁਰਮਾਨਾ। ਕੋਸ਼ਿਸ਼ ਕਰੋ ਆਪਣੀ ਕੰਪਨੀ ਨਾਲ ਗੱਲ ਕਰਕੇ ਇਹ ਟੈਕਸ ਹਰ ਮਹੀਨੇ ਪੇ ਕਰਦੇ ਰਹੋ, ਨਹੀਂ ਤਾਂ IRS ਦੇ ਟਾਈਮ ਕਰ ਲਵੋ। ਪਰ ਯਾਦ ਰੱਖੋ, ਇਹ ਜੁਰਮਾਨਾ ਨਹੀਂ, ਤੁਹਾਡੀ ਵੱਧ ਇਨਕਮ ਦਾ ਟੈਕਸ ਹੁੰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਐਕਟੀਵਿਟੀ ਸਿਸਟਮ ਦੀ। ਐਕਟੀਵਿਟੀ ਬਹੁਤ ਤਰ੍ਹਾਂ ਦੀ ਹੁੰਦੀ ਹੈ। 0% ਦੀ ਵੀ ਖੁੱਲ੍ਹਦੀ ਹੈ, ਇਹ 6% ਦੀ ਵੀ ਹੁੰਦੀ ਹੈ ਅਤੇ 23% ਦੀ ਵੀ ਹੁੰਦੀ ਹੈ।
ਐਕਟੀਵਿਟੀ ਤੇ ਜੇਕਰ ਤੁਸੀਂ ਕੋਈ ਕੰਮ ਖੋਲ੍ਹਦੇ ਹੋ ਤਾਂ ਪਹਿਲੇ ਸਾਲ ਤੁਹਾਨੂੰ ਟੈਕਸ ਮਾਫ ਹੁੰਦੇ ਹਨ। ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਵਿੱਚ ਲੋਕ ਵੱਖ-ਵੱਖ ਤਰ੍ਹਾਂ ਦਾ ਪ੍ਰੋਫਿਟ ਟੈਕਸ ਪੇ ਕਰਦੇ ਹਨ। ਇਹ ਤਾਂ ਪੱਕਾ ਹੈ ਕਿ ਐਕਟੀਵਿਟੀ ਵਾਲੇ ਲੋਕ ਕਿਸੇ ਕੋਲ ਕੰਮ ਕਰ ਰਹੇ ਪਰਸਨ ਨਾਲੋਂ ਟੈਕਸ ਘੱਟ ਦਿੰਦੇ ਹਨ, ਕਿਉਂਕਿ TVD ਜਾਂ ਉਬਰ ਈਟ ਵਿੱਚ ਬਹੁਤ ਸਾਰੀਆਂ ਕੰਪਨੀਆਂ ਵੱਲੋਂ ਈਵਾ ਖੁਦ ਹੀ ਭਰ ਦਿੱਤਾ ਜਾਂਦਾ ਹੈ ਜਾਂ ਈਵਾ ਬੰਦੇ ਨੂੰ ਪੇ ਕਰ ਦਿੱਤਾ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਈਵਾ ਬਾਰੇ, ਜਿਸ ਨੂੰ ਆਪਾਂ ਵੈਟ ਜਾਂ GST ਕਹਿ ਸਕਦੇ ਹਾਂ। ਪੁਰਤਗਾਲ ਵਿੱਚ ਈਵਾ 3 ਤਰ੍ਹਾਂ ਦਾ ਹੈ। ਇਹ 23%, 13% ਅਤੇ 6% ਹੈ। 23% ਈਵਾ ਸਾਰੀਆਂ ਕਰਿਆਨੇ ਦੀਆਂ ਚੀਜ਼ਾਂ ਅਤੇ ਲਗਜ਼ਰੀ ਚੀਜ਼ਾਂ ਤੇ ਲੱਗਦਾ ਹੈ। 13% ਈਵਾ ਵਾਈਨ, ਪਾਣੀ, ਤੇਲ ਅਤੇ ਸੱਭਿਆਚਾਰਕ ਪ੍ਰੋਗਰਾਮਾਂ ਦੀਆਂ ਟਿਕਟਾਂ ਤੇ ਲੱਗਦਾ ਹੈ। 6% ਈਵਾ ਅਨਾਜ, ਮੀਟ, ਸਬਜ਼ੀਆਂ, ਫਲ, ਅੰਡੇ, ਓਲੀਵ ਆਇਲ, ਕਿਤਾਬਾਂ ਅਤੇ ਹੋਟਲ ਰਿਹਾਇਸ਼ ਤੇ ਲੱਗਦਾ ਹੈ। ਹੁਣ ਤੁਸੀਂ ਹਮੇਸ਼ਾ ਚੈੱਕ ਕਰਦੇ ਰਹੋ ਕਿ ਤੁਸੀਂ ਕਿਹੜੀ ਚੀਜ਼ ਖਰੀਦੀ ਅਤੇ ਕਿੰਨਾ ਟੈਕਸ ਦਿੱਤਾ। ਜੇ ਪ੍ਰੋਪਰਟੀ ਟੈਕਸ ਦੀ ਗੱਲ ਕਰੀਏ ਤਾਂ ਇਹ 0.3% ਤੋਂ 0.8% ਤੱਕ ਲੱਗਦਾ ਹੈ। ਜਾਇਦਾਦ ਵੇਚਣ ਤੇ ਵੀ ਟੈਕਸ ਲੱਗਦਾ ਹੈ। ਜੇਕਰ ਤੁਸੀਂ ਕੋਈ ਘਰ ਵੇਚਦੇ ਹੋ ਅਤੇ ਪ੍ਰੋਫਿਟ 50% ਤੋਂ ਜ਼ਿਆਦਾ ਕਮਾਉਂਦੇ ਹੋ ਤਾਂ ਤੁਹਾਨੂੰ ਟੈਕਸ ਪੇ ਕਰਨਾ ਪੈਂਦਾ ਹੈ। ਪਰ ਜੇਕਰ ਤੁਸੀਂ ਇਹ ਪ੍ਰੋਫਿਟ 3 ਸਾਲ ਦੇ ਅੰਦਰ ਹੋਰ ਕਿਤੇ ਇਨਵੈਸਟ ਕਰ ਦਿੰਦੇ ਹੋ ਤਾਂ ਤੁਹਾਨੂੰ ਟੈਕਸ ਤੋਂ ਛੋਟ ਮਿਲ ਜਾਂਦੀ ਹੈ। ਗੱਡੀ ਦਾ ਟੈਕਸ ਵੀ ਪ੍ਰੋਪਰਟੀ ਟੈਕਸ ਵਿੱਚ ਹੀ ਆਉਂਦਾ ਹੈ, ਜੋ ਕਿ ਹਰ ਸਾਲ ਪੇ ਕਰਨਾ ਪੈਂਦਾ ਹੈ। ਘਰ ਦੇ ਟੈਕਸ ਨੂੰ ਈਮੀ ਅਤੇ ਗੱਡੀ ਟੈਕਸ ਨੂੰ GCI ਕਹਿੰਦੇ ਹਨ। ਅੱਗੇ ਆਪਾਂ ਹੋਰ ਗੱਲ ਕਰੀਏ, ਮੈਂ ਇੱਕ ਵਾਰ ਫੇਰ ਦੁਬਾਰਾ ਰਿਪੀਟ ਕਰ ਦੇਵਾਂ ਕਿ ਸਿਕਿਉਰਿਟੀ ਸੋਸ਼ਲ ਟੈਕਸ 11% ਕੁੱਲ ਤਨਖਾਹ ਦਾ ਪੇ ਕੀਤਾ ਜਾਂਦਾ ਹੈ ਬੰਦੇ ਵੱਲੋਂ, ਅਤੇ ਮਾਲਕ ਵੱਲੋਂ 24.75% ਪੇ ਕੀਤਾ ਜਾਂਦਾ ਹੈ। ਖੁਦ ਦੇ ਬਿਜ਼ਨਸ ਵਿੱਚ ਅਸਲੀ ਟੈਕਸ 11.4% ਪੇ ਹੁੰਦਾ ਹੈ। ਐਕਟੀਵਿਟੀ ਵਾਲਿਆਂ ਲਈ ਅੱਗੇ ਜਾ ਕੇ ਇਹਨਾਂ ਵਾਸਤੇ ਵੱਖ-ਵੱਖ ਤਰ੍ਹਾਂ ਦੀਆਂ ਕੈਟੇਗਰੀਆਂ ਬਣ ਜਾਂਦੀਆਂ ਹਨ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਟੈਕਸ ਆਪਾਂ ਦਿੰਦੇ ਹਾਂ ਉਹਦਾ ਫਾਇਦਾ ਕੀ ਹੈ। ਹੁਣ ਜਿਹੜੇ ਪੁਰਤਗਾਲ ਵਿੱਚ ਟੈਕਸ ਦਿੰਦੇ ਹਨ ਉਹਨਾਂ ਦਾ ਤਕਰੀਬਨ ਮੈਡੀਕਲ ਇਲਾਜ ਫ੍ਰੀ ਹੈ। ਡਾਕਟਰ ਨੂੰ ਦਿਖਾਉਣ ਦਾ ਕੋਈ ਖਰਚਾ ਨਹੀਂ ਆਉਂਦਾ। ਸੈਂਟਰ ਸਾਊਟ ਦੀ ਕੋਈ ਬੇਸਿਕ ਥੋੜ੍ਹੀ ਜਿਹੀ ਫੀਸ ਹੁੰਦੀ ਹੈ, ਸਿਰਫ ਉਹੀ ਦੇਣੀ ਪੈਂਦੀ ਹੈ। ਮੰਨ ਲਓ ਕਿ ਤੁਹਾਡਾ ਕੋਈ ਐਕਸੀਡੈਂਟ ਹੋ ਜਾਂਦਾ ਹੈ ਅਤੇ ਤੁਸੀਂ ਕੰਮ ਨਹੀਂ ਕਰ ਸਕਦੇ ਤਾਂ ਸਿਕਿਉਰਿਟੀ ਸੋਸ਼ਲ ਵੱਲੋਂ ਹਰ ਮਹੀਨੇ ਤੁਹਾਡੀ ਪੈਨਸ਼ਨ ਲਗਾ ਦਿੱਤੀ ਜਾਂਦੀ ਹੈ, ਜਿਸ ਨਾਲ ਤੁਸੀਂ ਆਪਣੀ ਲਾਈਫ ਜੀ ਸਕਦੇ ਹੋ ਆਰਾਮ ਨਾਲ। ਜੇਕਰ ਤੁਸੀਂ ਕਿਸੇ ਕੰਪਨੀ ਵਿੱਚ ਕੰਮ ਕਰਦੇ ਹੋ ਅਤੇ ਉਹ ਤੁਹਾਨੂੰ ਕੰਮ ਤੋਂ ਕੱਢ ਦਿੰਦੀ ਹੈ ਤਾਂ ਉਹ ਕੰਪਨੀ ਤੁਹਾਨੂੰ ਇੱਕ ਲੈਟਰ ਦਿੰਦੀ ਹੈ। ਉਸ ਲੈਟਰ ਉੱਪਰ ਤੁਸੀਂ ਫੰਦੋ ਇੰਪਰੇਗੋ ਲੈ ਸਕਦੇ ਹੋ, ਜਿਸ ਨੂੰ ਬੇਰੁਜ਼ਗਾਰੀ ਭੱਤਾ ਕਹਿੰਦੇ ਹਨ। ਜਦੋਂ ਤੱਕ ਤੁਹਾਨੂੰ ਨਵਾਂ ਕੰਮ ਨਹੀਂ ਲੱਭਦਾ ਤੁਹਾਨੂੰ ਸਿਕਿਉਰਿਟੀ ਸੋਸ਼ਲ ਵੱਲੋਂ ਪੈਸੇ ਦਿੱਤੇ ਜਾਂਦੇ ਹਨ। ਇਹ ਪੈਸੇ ਤੁਹਾਡੇ ਦਿੱਤੇ ਟੈਕਸ ਦੇ ਅਕੋਰਡਿੰਗ ਹੀ ਦਿੱਤੇ ਜਾਂਦੇ ਹਨ। ਜਦੋਂ ਤੁਹਾਡੀ ਉਮਰ 66 ਸਾਲ 7 ਮਹੀਨੇ ਹੋ ਜਾਂਦੀ ਹੈ ਜਾਂ ਤੁਹਾਨੂੰ 40 ਸਾਲ ਪੁਰਤਗਾਲ ਵਿੱਚ ਕੰਮ ਕਰਦੇ ਹੋ ਜਾਂਦੇ ਹਨ ਤਾਂ ਤੁਸੀਂ ਕੰਮ ਤੋਂ ਰਿਟਾਇਰਮੈਂਟ ਲੈ ਸਕਦੇ ਹੋ ਅਤੇ ਤੁਹਾਡੀ ਪੈਨਸ਼ਨ ਲੱਗ ਜਾਂਦੀ ਹੈ। ਉਸ ਪੈਨਸ਼ਨ ਨਾਲ ਤੁਸੀਂ ਬਾਕੀ ਦੀ ਜ਼ਿੰਦਗੀ ਆਰਾਮ ਨਾਲ ਜੀ ਸਕਦੇ ਹੋ। ਪੈਨਸ਼ਨ ਦੀ ਅਮਾਉਂਟ ਤੁਹਾਡੇ ਵੱਲੋਂ ਦਿੱਤੇ ਟੈਕਸ ਦੇ ਅਕੋਰਡਿੰਗ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਕਿ ਅਕਸਰ ਪੋਸਟਾਂ ਪਾਈਆਂ ਜਾਂਦੀਆਂ ਹਨ ਕਿ ਜੇਕਰ ਤੁਹਾਨੂੰ ਕੰਟਰੀ ਓਟ ਮਿਲ ਗਿਆ ਹੈ ਤਾਂ ਆਪਣਾ ਟੈਕਸ ਵਾਪਸ ਲੈ ਜਾਓ। ਪੁਰਤਗਾਲ ਦੇ ਵਿੱਚ ਇੱਦਾਂ ਦਾ ਕੋਈ ਕਾਨੂੰਨ ਨਹੀਂ ਕਿ ਤੁਹਾਨੂੰ ਤੁਹਾਡਾ ਟੈਕਸ ਵਾਪਸ ਮਿਲ ਜਾਵੇ। ਬਾਕੀ ਜੇਕਰ ਪੁਰਤਗਾਲ ਦਾ ਕਿਸੇ ਕੰਟਰੀ ਨਾਲ ਇੱਦਾਂ ਦਾ ਐਗਰੀਮੈਂਟ ਹੋਵੇ ਉਹ ਮੈਨੂੰ ਪਤਾ ਨਹੀਂ, ਪਰ ਏਸ਼ੀਅਨ ਕੰਟਰੀਜ਼ ਨਾਲ ਇੱਦਾਂ ਦਾ ਕੋਈ ਐਗਰੀਮੈਂਟ ਨਹੀਂ। ਸੋ ਇੱਦਾਂ ਦੀਆਂ ਪੋਸਟਾਂ ਤੋਂ ਬਚੋ। ਤੁਹਾਡਾ ਟੈਕਸ ਆਲਰੇਡੀ ਵਰਤਿਆ ਜਾ ਰਿਹਾ ਹੈ ਸੜਕਾਂ ਬਣਾਉਣ ਲਈ, ਹੋਰ ਸਹੂਲਤਾਂ ਦੇ ਕੰਮ ਕਰਨ ਲਈ ਅਤੇ ਤੁਹਾਨੂੰ ਸਹੂਲਤਾਂ ਦੇਣ ਲਈ। ਇੱਦਾਂ ਦੀਆਂ ਬੇਤੁਕੀਆਂ ਗੱਲਾਂ ਤੋਂ ਬਚੋ ਅਤੇ ਜੇਕਰ ਤੁਸੀਂ ਪੁਰਤਗਾਲ ਵਿੱਚ ਹੋ ਅਤੇ ਕਿਸੇ ਮੁਸੀਬਤ ਵਿੱਚ ਹੋ, ਆਪਣੇ ਦਿੱਤੇ ਟੈਕਸ ਦਾ ਫਾਇਦਾ ਲਓ ਅਤੇ ਆਪਣੀ ਮੁਸੀਬਤ ਨੂੰ ਸਹੂਲਤ ਵਿੱਚ ਬਦਲੋ। ਪੁਰਤਗਾਲ ਦਾ ਟੈਕਸ ਸਿਸਟਮ ਵੀ ਇੱਕ ਗੁੰਝਲਦਾਰ ਹੀ ਹੈ ਦੂਸਰੇ ਦੇਸ਼ਾਂ ਦੀ ਤਰ੍ਹਾਂ। ਆਪਾਂ ਕੋਸ਼ਿਸ਼ ਕੀਤੀ ਆਸਾਨ ਜਿਹੇ ਸ਼ਬਦਾਂ ਵਿੱਚ ਸਮਝਣ ਦੀ,
ਟੈਕਸ ਸਿਸਟਮ ਉੱਤੇ ਅੱਗੇ ਤੋਂ ਅੱਗੇ ਬਹੁਤ ਸਾਰੇ ਪੋਡਕਾਸਟ ਕੀਤੇ ਜਾ ਸਕਦੇ ਹਨ, ਪਰ ਮੈਨੂੰ ਲੱਗਦਾ ਹੈ ਆਪਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ ਹੈ। ਜਿੰਨੀ ਕੁ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਜ਼ਰੂਰਤ ਹੈ ਉਹ ਆਪਾਂ ਗੱਲ ਕਰ ਲਈ ਹੈ। ਹਰ ਸਾਲ IRS ਜ਼ਰੂਰ ਭਰੋ, ਜਿਸ ਨੂੰ ਟੈਕਸ ਰਿਟਰਨਸ ਕਹਿੰਦੇ ਹਨ। ਇਹ ਹਰ ਸਾਲ 1 ਅਪ੍ਰੈਲ ਤੋਂ 30 ਜੂਨ ਤੱਕ ਖੁੱਲ੍ਹਦੀ ਹੈ। ਜੇਕਰ ਤੁਸੀਂ ਨਹੀਂ ਭਰਦੇ ਤਾਂ ਤੁਹਾਨੂੰ ਭਾਰੀ ਜੁਰਮਾਨਾ ਆ ਸਕਦਾ ਹੈ। IRS ਭਰਨ ਤੋਂ ਪਹਿਲਾਂ ਗਵਾਹੀ ਜ਼ਰੂਰ ਕਟਵਾ ਲਓ, ਨਹੀਂ ਤਾਂ ਤੁਹਾਨੂੰ ਜੁਰਮਾਨਾ ਆ ਸਕਦਾ ਹੈ। ਫੈਮਿਲੀ ਮੰਗਵਾਉਣ ਲਈ ਬੇਸਿਕ ਸੈਲਰੀ ਤੋਂ 25% ਸੈਲਰੀ ਵੱਧ ਚਾਹੀਦੀ ਹੈ ਇੱਕ ਮੈਂਬਰ ਵਾਸਤੇ। ਇਹ ਸਨ ਜ਼ਰੂਰੀ ਗੱਲਾਂ, ਯਾਦ ਰੱਖੋ। ਬੇਨਤੀ ਹੈ, ਜੇਕਰ ਕੋਈ ਪੰਜਾਬੀ ਜਾਂ ਹਿੰਦੀ ਬੋਲਣ ਵਾਲਾ ਟੈਕਸ ਦਾ ਮਾਹਰ ਹੈ ਅਤੇ ਉਹ ਸਾਨੂੰ ਸੁਣ ਰਿਹਾ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਤਾਂ ਜੋ ਆਪਾਂ ਉਹਨਾਂ ਨਾਲ ਪੋਡਕਾਸਟ ਕਰਕੇ ਹੋਰ ਜਾਣਕਾਰੀ ਲੋਕਾਂ ਤੱਕ ਪਹੁੰਚਾ ਸਕੀਏ। ਆਸ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਮੈਂਟ ਜ਼ਰੂਰ ਕਰੋ ਅਤੇ ਹੋਰਾਂ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ।